ਇੱਕ ਘਰ ਬੈਠੀ ਇੱਕ ਬਿਰਧ ਮਾਈ ਸੀ। ਮੈਨੂੰ ਪਹਿਚਾਨਣ ਲਈ ਉਸਦਾ ਮੱਥੇ ਤੇ ਹੱਥ ਰੁਕ ਗਿਆ, ਸਤਿ ਸ਼੍ਰੀ ਅਕਾਲ ਕਹਿ ਕੇ ਮੇਰਾ ਸਿਰ ਝੁਕ ਗਿਆ। ਕੌਣ ਹੈ ਭਾਈ ਤੂੰ, ਕੰਮ ਹੈ ਕੀ ਵੇ, ਘਰ ਹਾਂ ਇਕੱਲੀ, ਹੋਰ ਕੋਈ ਨਾ ਜੀਵੇ। ਮਾਸਟਰਾਂ ਬੇਬੇ ਮੈਂ ਤਾਂ ਸਕੂਲ ਦਾ, ਘੁੰਮਣ ਕਲਾਂ ਦੇ ਬਲਾਕ ਮੰਡੀ ਫੂਲ ਦਾ, ਸਰਵੇ ਕਰਨਾ ਮੈਂ ਤੁਹਾਡੇ ਪਰਿਵਾਰ ਦਾ, ਆਪਣਾ ਨਾਂ ਦੱਸਣ ਵਾਲੇ ਆਪਣੇ ਸਰਦਾਰ ਦਾ। ਮੱਧਮ ਅੱਖਾਂ ਦੇ ਵਿੱਚ ਭਰ ਆਇਆ ਪਾਣੀ ਸੀ, ਚਿਹਰੇ ਦੀਆਂ ਝੂੜੀਆਂ ਬਿਆਨ ਕਰ ਗਈਆਂ ਕਹਾਣੀ ਸੀ। ਪ੍ਰਸਿੱਧ ਕੌਰ ਨਾਮ, 80 ਸਾਲ ਹੋ ਗਏ ਜਾਈ ਨੂੰ, 60 ਸਾਲ ਹੋ ਗਏ ਪੁੱਤ ਬਖਤੌਰ ਸੋਨਾ ਵਿਆਹੀ ਨਹੀਂ। ਚਾਰ ਪੁੱਤ ਹੋਏ ਮੇਰੇ ਘਰ ਦੀ ਸ਼ਾਨ ਸੀ, ਕੰਮ ਕਰ ਕਰ ਮੇਰੀ ਥੱਕਦੀ ਨਾ ਜਾਣ ਸੀ, ਦਿਨ ਰਾਤ ਭੱਜੇ ਫਿਰਦੇ ਚਾਈ ਚਾਈ ਸੀ, ਮਿੱਟੀ ਨਾਲ ਮਿੱਟੀ ਹੁੰਦੇ ਮੈਂ ਤੇ ਮੇਰਾ ਸਾਈ ਸੀ। ਮਿਹਨਤਾਂ ਕਰਕੇ ਪੁੱਤ ਪੜ੍ਹਾਏ ਲਿਖਾਏ ਸੀ, ਚਾਵਾਂ ਨਾਲ ਵਿਆਹੇ ਨਾਲੇ ਨੌਕਰੀਆਂ ਲਗਵਾਏ ਸੀ, ਸ਼ਹਿਰੀ ਬਣ ਗਏ ਨੇ, ਛੱਡ ਗਏ ਨੇ ਪਿੰਡ ਵੇ, ਸੋਹਣਾ ਪਰਿਵਾਰ ਗਿਆ ਹੌਲੀ ਹੌਲੀ ਖਿੰਡ ਵੇ। ਇਸੇ ਗੱਲ ਨੂੰ ਮੇਰਾ ਸਾਈ ਦਿਲ ਤੇ ਲਾ ਗਿਆ, ਇਸੇ ਗੱਲ ਨੂੰ ਮੇਰਾ ਸਾਈ ਦਿਲ ਤੇ ਲਾ ਗਿਆ, ਨਿਰਮੋਹੀ ਦੁਨੀਆਂ ਨੂੰ ਫਤਿਹ ਬੁਲਾ ਗਿਆ। ਕੱਲੀ ਰਹਿ ਗਈਆਂ ਦਿਲੋਂ ਉੱਠੇ ਹੂਕ ਵੇ, ਪੁੱਤਾਂ ਦੀਆਂ ਸ਼ਹਿਰ ਕੋਠੀਆਂ ਤੇ ਮਾਂ ਕਿੱਥੇ ਰੱਖੇ ਸੰਦੂਕ ਵੇ। ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ, ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ, ਹੁਣ ਤਾਂ ਪੁੱਤ ਜ਼ਮੀਨ ਦਾ ਠੇਕਾ ਲੈਣੀ ਆਉਂਦੇ ਨੇ। ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ, ਹੁਣ ਤਾਂ ਪੁੱਤ ਜ਼ਮੀਨ ਦਾ ਠੇਕਾ ਲੈਣੀ ਆਉਂਦੇ ਨੇ। ਭੇਜੇ ਮੈਂ ਸੁਨੇਹੇ, ਲੈ ਲਓ ਖਬਰ ਸਾਰ ਵੇ, ਆ ਨਹੀਂ ਸਕਦੇ ਕਹਿੰਦੇ ਕੌਮੀ ਬਿਮਾਰ। ਦੱਸ ਕੀ ਕਰੂ ਪੁੱਤ ਪਾਲਣ ਹਾਰਾ ਵੇ, ਚੰਦਰਿਆਂ ਨੂੰ ਮਾਂ ਤੋਂ ਵੱਧ ਕੁੱਤਾ ਹੋ ਗਿਆ ਪਿਆਰਾ ਵੇ। ਬੋਰੀ ਵਾਲੇ ਝੋਲੇ ਚੋਂ ਬੇਬੇ ਪਾਸਬੁੱਕ ਕੱਢ ਲਿਆਈ ਸੀ, ਆ ਦੇਖੀ ਪੁੱਤ ਐਤਕੀ ਦੀ ਪੈਨਸ਼ਨ ਨਹੀਂ ਆਈ ਸੀ। ਇਦੋਂ ਵੱਡੀ ਜ਼ਿੰਦਗੀ ਦੀ ਹੋਊਗੀ ਹਾਰ ਵੇ, ਚਾਰ ਪੁੱਤਾਂ ਦੀ ਮਾਂ ਮੈਨੂੰ ਪਾਲਦੀ ਹੈ ਸਰਕਾਰ। ਸਾਰੀ ਉਮਰ ਪੁੱਤਾਂ ਰਹੀ ਆ ਅਧੂਰੀ ਵੇ, ਮਰ ਗਈ ਜਦੋਂ ਕਹਿਣਗੇ ਹੋ ਗਈ ਪੂਰੀ ਵੇ, ਰੋਣ ਦਾ ਪਖੰਡ ਉਦੋਂ ਕਰਨਗੇ ਸਾਰੇ ਵੇ, ਭੋਗ ਤੇ ਇਕੱਠ ਨਾਲੇ ਕਰਨਗੇ ਭੰਡਾਰੇ। ਉਸ ਦਿਨ ਦੇਖੀ ਪੁੱਤਾਂ ਵੱਜਦੇ ਸਲੂਟ ਵੇ, ਉਸ ਦਿਨ ਦੇਖੀ ਪੁੱਤਾਂ ਵੱਜਦੇ ਸਲੂਟ ਵੇ, ਸ਼ਰਧਾਂਜਲੀਆਂ ਵੇਲੇ ਦੇਖੀ ਬੋਲਦੇ ਝੂਠ ਵੇ। ਮਾਸਟਰ ਹੈ ਪੁੱਤਾਂ ਤੂੰ ਦੇਵੇ ਬੱਚਿਆਂ ਨੂੰ ਗਿਆਨ ਵੇ, ਮਾਸਟਰ ਹੈ ਪੁੱਤਾਂ ਤੂੰ ਦੇਵੇ ਬੱਚਿਆਂ ਨੂੰ ਗਿਆਨ ਵੇ, ਅਫਸਰ ਆਪੇ ਬਣਨਗੇ ਬਣਾਈ ਨੇਕ ਇਨਸਾਨ ਵੇ, ਭੁੱਲ ਨਾ ਜਾਣ ਕਿਤੇ ਆਪਣੇ ਫਰਜ਼ ਵੇ, ਬੜੇ ਔਖੇ ਹੁੰਦੇ ਲਾਉਣੇ ਮਾਵਾਂ ਦੇ ਕਰਜ਼ ਵੇ। ਬੇਬੇ ਨੇ ਜਦੋਂ ਮਕਾ ਦੀ ਕਹਾਣੀ ਸੀ, ਚਹਿਲ ਦੀਆਂ ਅੱਖਾਂ ਵਿੱਚ ਭਰ ਆਇਆ ਪਾਣੀ ਸੀ, ਬੇਬੇ ਨੇ ਮਕਾ ਦੀ ਜਦੋਂ ਕਹਾਣੀ ਸੀ, ਚਹਿਲ ਦੀਆਂ ਅੱਖਾਂ ਵਿੱਚ ਭਰ ਆਇਆ ਪਾਣੀ ਸੀ, ਦਿਲ ਵਿੱਚ ਉੱਠੀ ਫਿਰ ਡੂੰਘੀ ਇੱਕ ਚੀਸ ਹੋਏ, ਚੇਤੇ ਰੱਖਿਓ ਸੋਹਣਿਓ, ਸਿਰ ਦੇ ਤਾਜ ਤੋਂ ਵੱਡੀ ਹੈ ਮਾਂ ਦੀ ਅਸੀਸ ਹੋਏ।